दिल्ली च होया सिंगू बार्डर ते बंदा वड्या वड़ के हाथ वड़या लत वड़ी लत वड़ के ते जिवें कां मार के टंग दिंदे आ ऐ टंग था मिनट का मैसेज मैनू एक रिकॉर्ड करके बीबी ने भेजिया ते मैनू स्पष्ट शब्दों में कहा मैं अपने बच्चों नू सिख नहीं बनाउणा मैं पग्गां नहीं बनाउणियां मैं गुरुद्वारे नहीं लेके जाना मैं इस कौम का हिस्सा अपने बच्चों नू नहीं बनाउणा जिहड़ी बेअदबी की गई है बेअदबी करन लग्या सी ते लग्या किहड़े ग्रंथ की सी सर्वलो ग्रंथ की पोथी सर्वलो ग्रंथ की पोथी जिन्हों अद्धे तो वध सिख मनदे ही नहीं पहली वीडियो दूजी वीडियो तीजी वीडियो ते हुण बना पता सारे सिखां च की दिता गुरु ग्रंथ साहिब नूं चक के ले चलिया कैमरा जिथे लगे होण जिथे कैमरे लगे होण जेड़े गुरुद्वारियां च कैमरे नहीं लगे उथे कैमरे लवाओ किते बेअदबियां दे नां ते लोकी अपनियां दुश्मनियां ना कट जाण कल मैनू एक कनेडा तो मैसेज आया परसों निंगाने जेड़ा होया ना उथे दिल्ली च होया सिंगू बार्डर ते बंदा वड्या वड़ के हाथ वड्या लत वड़ी लत वड़ के ते जिवें कां मार के टंग दिंदे आ ऐ टंग था टंगिया ना हो सकदा कई बंदे मेरी गल नाल सहमत ना होण हो सकदा मैनू गाला ही कढ़न कढ़ लैण उहनां दी मर्जी है पर जेड़ा मैनू कनेडा तो मैसेज आया मैं अगले दी परसनल है मैं दस नहीं सकता दस मिनट का मैसेज मैनू एक रिकॉर्ड करके बीबी ने भेजिया ते मैनू स्पष्ट शब्दों में कहा मैं अपने बच्चों नू सिख नहीं बनाउणा मैं पग्गां नहीं बनाउणियां मैं गुरुद्वारे नहीं लेके जाना मैं इस कौम का हिस्सा अपने बच्चों नू नहीं बनाउणा मेरे बच्चे कहणगे ये बंदा ऐं वड़ दिंदे ये ऐं तंग दिंदे ध्यान नाल गल सुन लियो पूरी सुन लियो माड़ी जी बन गया खतरा मैनू तुसीं जवाब देना माड़ा जिहा सोचियो मेरे इत्थे डंगरां वाले बंदे काम करदे ऐ जिथे मझां वाले पासे काम करदे ऐ इत्थे बंदे मेरे इत्थे लांगरी काम करदे ऐ असीं रखे तनखावां दिंदे आ मेरे विच होवे कोई वीक पॉइंट होवे मेरे च कोई ओ बंदा लवे वेख ते मैं होवे मरवाउणा ते ओहे जा बंदा होवे कल्ला आवे इत्थे कैमरा कोई लगा ना होवे मथा टेकण सवेरे तीन बजे आ जाए इत्थे करे परकरमा इत्थों कढ़िए बाहर उत्थे मेरे आले पंज सत बंदियां नूं कह दिया खोजो कैम माड़ा जा बाहर जाके वट टुक के इत्थे गेट अगे टंग देण कहण इहने ते रुमाला चक लिया सी ते बेअदबी करन लग्गिया सी सबूत मंगोगे कि नहीं वीडियो मंगोगे कोई सबूत दे मंगोगे यार कि यही कह दोगे भी बेअदबी करन लग्गिया सी पर मेरे लिए बंदा मारन का तरीका कितना वधिया मिल गया कि बेअदबी का गुरु ग्रंथ साहिब की बेअदबी ते एक गल होर सुन लियो तकड़े होके कढ़ियो गाला जिन्ना कढ़नी है पर सुन लियो अठ अठ इंटरव्यू मैं निंगा दियां सुनिया अड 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 ते अठे दे अठे स्टेटमेंट अलग अलग दिंदे है गुरु ग्रंथ साहिब दी बेअदबी नहीं साडे सिखां दे विच इक दसम ग्रंथ भी है सिखां दे विच विचित्र नाटक दसम ग्रंथ भी है सिखां दे विच सूरज प्रकाश ग्रंथ भी है इत्थे इक सर्वलो ग्रंथ पोथी भी है पर चवर शतर तख्त दा मालक कौन है बोल के बोलो जरा माड़ा जिहा गुरु ग्रंथ साहिब गुरु ग्रंथ साहिब ते जदों गुरु ग्रंथ साहिब दा नां आउंदा है सिख दी धड़कन तेज हो जांदी है इक वारी ऐ लगदा मेरे गुरु ग्रंथ साहिब मेरे पातशाह
ਰਿਸਪੈਕਟ ਕਰਦੇ ਆ ਅਸੀਂ ਤੇ ਉੱਚੇ ਤਖਤ ਤੇ ਬਿਠਾਉਨੇ ਆ ਚੌਰ ਕਰਦੇ ਆ ਜਬਰ ਛਤਰ ਤਖਤ ਦਿੰਨੇ ਆ ਗੁਰੂ ਗ੍ਰੰਥ ਸਾਹਿਬ ਜੀ ਨੂੰ ਤੇ ਸੁਣੋ ਜਿਹੜੀ ਬੇਅਦਬੀ ਕੀਤੀ ਗਈ ਹੈ ਬੇਅਦਬੀ ਕਰਨ ਲੱਗਿਆ ਸੀ ਤੇ ਲੱਗਿਆ ਕਿਹੜੇ ਗ੍ਰੰਥ ਦੀ ਸੀ ਸਰਬ ਲੋਕ ਗ੍ਰੰਥ ਦੀ ਪੋਥੀ ਸਰਬ ਲੋਕ ਗ੍ਰੰਥ ਦੀ ਪੋਥੀ ਜਿਹਨੂੰ ਅੱਧੇ ਤੋਂ ਵੱਧ ਸਿੱਖ ਮੰਨਦੇ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਪਰ ਕਮਾਲ ਦੀ ਗੱਲ ਇਹ ਹੈ ਕਮਾਲ ਦੀ ਗੱਲ ਇਹ ਬਈ ਕਹਿੰਦੇ ਸੀ ਸਰਬ ਲੋਕ ਗ੍ਰੰਥ ਦੀ ਪੋਥੀ ਪੋਥੀ ਨੂੰ ਚੱਕਣ ਲੱਗਿਆ ਸੀ ਚੱਕ ਕੇ ਭੱਜਣ ਲੱਗਿਆ ਸੀ ਪਹਿਲੀ ਵੀਡੀਓ ਦੂਜੀ ਵੀਡੀਓ ਤੀਜੀ ਵੀਡੀਓ ਤੇ ਹੁਣ ਬਣਾ ਪਤਾ ਸਾਰੇ ਸਿੱਖਾਂ 'ਚ ਕੀ ਦਿੱਤਾ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਲੈ ਚੱਲਿਆ ਸੀ ਪੋਥੀ ਲੈ ਕੇ ਚੱਕੇ ਪੋਥੀ ਦੀ ਗੱਲ ਕਿੱਥੋਂ ਚੱਲੀ ਸੀ ਸਰਬ ਲੋਕ ਗ੍ਰੰਥ ਤੇ ਸਿੱਖ ਪਤਾ ਅੱਜ ਕੀ ਸਾਡੇ ਜਿਹੜੇ ਪੜ੍ਹੇ ਲਿਖੇ ਬੰਦੇ ਆ ਕਈ ਸਾਡੇ ਪਿਓ ਦੀ ਪੱਗ ਨੂੰ ਹੱਥ ਲਾਵੇ ਹੱਥ ਲਾ ਕੇ ਵਿਖਾਵੇ ਅਸੀਂ ਐਂ ਕਰ ਦਿਆਂਗੇ ਪਹਿਲਾਂ ਇਹ ਤੇ ਕਲੀਅਰ ਕਰ ਲਓ ਵੀ ਤੁਹਾਡਾ ਪਿਓ ਗੁਰੂ ਗ੍ਰੰਥ ਸਾਹਿਬ ਹੈ ਜਾਂ ਸਰਬ ਲੋਕ ਗ੍ਰੰਥ ਇਹ ਕਲੀਅਰ ਕਰੋ ਗੁਰੂ ਗ੍ਰੰਥ ਸਾਹਿਬ ਨੇ ਸਾਡੇ ਤੇ ਸੁਣੋ ਫਿਰ ਸਾਡੇ ਸਾਹਮਣੇ ਕੋਈ ਬੰਦਾ ਗੁਰੂ ਗ੍ਰੰਥ ਸਾਹਿਬ ਦਾ ਉਹ ਬੰਦੇ ਦੀ ਵੀਡੀਓ ਆਉਂਦੀ ਆ ਵੇਖੋ ਓਏ ਪੱਤਰਾ ਪੱਤਰਾ ਕਰਤਾ ਵੇਖੋ ਆ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਬਾਹਰ ਸਿੱਟਤਾ ਉਹਦੀਆਂ ਲੱਤਾਂ ਵੱਡੀਆਂ ਸਾਹਮਣੇ ਨਜ਼ਰ ਆਉਂਦੀਆਂ ਵੀ ਗੱਲ ਪਤਾ ਨਹੀਂ ਠੀਕ ਹੈ ਪਰ ਅੱਜ ਤੱਕ ਕੋਈ ਇੱਕ ਵੀ ਨਹੀਂ ਕੋਈ ਤੁਸੀਂ ਸਾਰਿਆਂ ਨੇ ਸੁਣਨੀਆਂ ਨੇ ਮੇਰੀ ਗੱਲ ਨਹੀਂ ਮੰਨਣੀ ਤੁਸੀਂ ਵੀਡੀਓ ਵੇਖਣੀਆਂ ਨੇ ਤੁਸੀਂ ਵੇਖਿਓ ਕੋਈ ਕਹੇਗਾ ਹੱਥ ਲਾਇਆ ਸੀ ਕੋਈ ਕਹਿੰਦਾ ਬੇਅਦਬੀ ਕਰਨ ਲੱਗਿਆ ਸੀ ਕੀਤੀ ਸੀ ਕਿ ਨਹੀਂ ਬੇਅਦਬੀ ਅਜੇ ਕਰਨ ਲੱਗਿਆ ਸੀ ਹਜੇ ਕੀਤੀ ਨਹੀਂ ਸੀ ਹੱਥ ਵੱਢਦਾ ਲੱਤ ਵੱਢਦੀ ਟੰਗ ਕੇ ਐ ਇੱਕ ਕਿਲੋਮੀਟਰ ਘੁਮਾਇਆ ਤੇ ਐ ਟੰਗਦਾ ਤਰਲੇ ਲੈਂਦਾ ਰਿਹਾ ਖੂਨ ਵਗਦਾ ਰਿਹਾ ਉਹ ਮੈਨੂੰ ਛੱਡ ਦਿਓ ਮੈਨੂੰ ਮੈਂ ਇਦਾਂ ਦਾ ਕੁਛ ਨਹੀਂ ਕੀਤਾ ਉਹਦੀ ਵੀਡੀਓ ਮੇਰੇ ਕੋਲ ਪਈ ਹੈ ਜਿਹਦੇ 'ਚ ਕਹਿੰਦਾ ਸੁਣਿਓ ਸ਼ਬਦ ਹੇ ਗੁਰੂ ਨਾਨਕ ਗੁਰੂ ਗੋਬਿੰਦ ਗੁਰੂ ਨਾਨਕ ਗੁਰੂ ਅਰਜਨ ਦੇਵ ਜੀ ਗੁਰੂ ਹਰਗੋਬਿੰਦ ਸਾਹਿਬ ਗੁਰੂ ਹਰ ਰਾਏ ਗੁਰੂ ਹਰਕ੍ਰਿਸ਼ਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਸਿੰਘਾਂ ਨੂੰ ਮੇਰਾ ਵੱਧ ਮੈਨੂੰ ਵੱਢਣ ਦਾ ਇਹਨਾਂ ਨੂੰ ਮੇਰਾ ਵੱਧ ਕਰਨ ਦਾ ਬਲ ਬਖਸ਼ੋ ਤੇ ਮੈਨੂੰ ਆਪਣੇ ਚਰਨਾਂ ਨਾਲ ਜੋੜ ਲਓ ਇਹ ਵੀਡੀਓ ਹੈ ਜੇ ਫੇਸਬੁੱਕ ਨੈੱਟ ਤੇ ਪੈਂਦੀ ਹੈ ਲਾ ਦਿੰਦੇ ਨੇ ਨਾਲ ਦੀ ਨਾਲ ਕਿਉਂਕਿ ਇਦਾਂ ਦੀ ਤੁਸੀਂ ਵੀਡੀਓ ਪਾ ਨਹੀਂ ਸਕਦੇ ਤੇ ਟੁਕੜੇ ਟੁਕੜੇ ਕਰਕੇ ਵੱਢਿਆ ਟੰਗਤਾ ਕਹਿੰਦੇ ਜੀ ਸਿੱਖ ਸਿੱਖ ਕੱਲਾ ਸੀ ਨਿਹੱਥਾ ਸੀ ਗੁਰੂ ਗ੍ਰੰਥ ਸਾਹਿਬ ਨਾਲ ਅਸੀਂ ਵੀ ਪਿਆਰ ਕਰਦੇ ਹਾਂ ਕੋਟਕਪੁਰੇ ਧਰਨਾ ਲਾਇਆ ਸੀ ਬਰਗਾੜੀ ਵਿੱਚ ਜੁੱਤੀਆਂ ਖਾਧੀਆਂ ਸੀ ਡਾਂਗਾਂ ਖਾਧੀਆਂ ਸੀ ਗੱਡੀਆਂ ਤੁੜਵਾਈਆਂ ਸੀ ਗੋਲੀਆਂ ਚੱਲੀਆਂ ਸੀ ਸਭ ਨੇ ਚੱਲੀਆਂ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਕਰਦੇ ਹਾਂ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਪਿਆਰ ਨਹੀਂ ਕਰਦੇ ਪਰ ਦੁੱਖ ਇਹ ਲੱਗਦਾ ਪਹਿਲਾਂ ਕਲੀਅਰ ਤੇ ਕਰ ਲੈਂਦੇ ਕਿ ਬੰਦਾ ਸੱਚਮੁੱਚ ਉਹਨੇ ਬੇਅਦਬੀ ਕੀਤੀ ਸੀ ਤੇ ਗੁਰੂ ਗ੍ਰੰਥ ਸਾਹਿਬ ਦੀ ਕੀਤੀ ਸੀ ਕਲੀਅਰ ਤੇ ਕਰ ਲੈਂਦੇ ਕਿਸੇ ਨੇ ਵੇਖਿਆ ਵੀ ਗੁਰੂ ਗ੍ਰੰਥ ਸਾਹਿਬ ਦਾ ਕੋਈ ਵੀਡੀਓ ਹੈਗੀ ਹੈ ਬੇਅਦਬੀ ਕਰਦੇ ਦੀ ਦੱਸਿਓ ਜਰਾ ਜੇ ਹੁੰਦੀ ਹੁਣ ਸਾਹਮਣੇ ਨਾ ਆਉਂਦੀ ਬੇਅਦਬੀ ਕਰਦੇ ਦੀ ਵੀਡੀਓ ਸਾਹਮਣੇ ਨਾ ਅੱਛਾ ਜੇ ਉਹ ਮੰਨਦਾ ਵੀ ਮੈਨੂੰ ਪੈਸਾ ਦੇ ਕੇ ਭੇਜਿਆ ਮੈਂ ਬੇਅਦਬੀ ਕਰਨ ਆਇਆ ਕੋਈ ਵੀਡੀਓ ਸਾਹਮਣੇ ਆਈ ਹੈ ਨਹੀਂ ਆਈ ਪਰ ਦੁਨੀਆ ਦੇ ਸਾਹਮਣੇ ਵੀਡੀਓ ਭਲਾ ਕੀ ਗਈ ਹੈ ਵੀ ਸਿੱਖ ਐ ਵੱਢ ਦਿੰਦੇ ਐ ਐ ਮਾਰ ਦਿੰਦੇ ਐ ਤਾਲੇਬਾਨੀ ਵੀ ਮਾਰ ਕੇ ਟੰਗਦੇ ਐ ਸਿੱਖ ਵੀ ਮਾਰ ਕੇ ਟੰਗਦੇ ਐ ਸਿੱਖਾਂ ਦੀ ਛਵੀ ਇਹਦੇ ਨਾਲ ਵਧੀਆ ਬਣਦੀ ਹੈ ਕੈਨੇਡਾ ਦੇ ਅਮਰੀਕਾ ਦੇ ਕਿਸੇ ਬੱਚੇ ਨੂੰ ਵੀਡੀਓ ਵਿਖਾਓ ਉਹ ਵੇਖੇਗਾ ਕਹਿਣਗੇ ਇਹ ਕੀ ਕਰਦੇ ਹੋ ਤੁਸੀਂ ਸਿੱਖੋ ਤੁਹਾਡਾ ਰੱਬ ਖੁਸ਼ ਹੋ ਗਿਆ ਹੁਣ ਪਰਮਾਤਮਾ ਬਹੁਤ ਖੁਸ਼ ਹੋਏਗਾ ਰੱਬ ਬਹੁਤ ਖੁਸ਼ ਹੋ ਗਿਆ ਹੋਣਾ ਸਾਡੇ ਤੇ ਮਾੜਾ ਮੋਟਾ ਸੋਚੀਏ ਮੈਂ ਕੱਲ ਕੈਨੇਡਾ ਤੋਂ ਆਈ ਸਟੇਟਮੈਂਟ ਸੁਣੀ ਹੈ
ਮੈਨੂੰ ਭੈਣ ਨੇ ਕਿਹਾ ਮੈਸੇਜ ਭੇਜਿਆ ਕਹਿੰਦੀ ਮੈਂ ਆਪਣੇ ਟੱਬਰ ਨੂੰ ਤੇ ਮੈਂ ਤੁਹਾਨੂੰ ਵੀ ਕਹਿ ਦੇਣਾ ਚਾਹੁੰਦਾ ਜਿੰਨੇ ਦਾੜੀਆਂ ਕੇਸ ਕੱਟਣ ਵਾਲੇ ਹੋ ਉਹ ਕਈ ਸਿੱਖ ਨੇ ਜਿਹੜੇ ਤੁਹਾਨੂੰ ਬੰਦਾ ਨਹੀਂ ਸਮਝਦੇ ਤੂੰ ਹੱਥ ਕਿਵੇਂ ਲਾਤਾ ਤੂੰ ਪੁੱਤ ਤੂੰ ਨੇੜੇ ਕਿਵੇਂ ਆ ਗਿਆ ਤੇ ਜਦੋਂ ਦਰਬਾਰ ਸਾਹਿਬ ਕਦੇ ਮੱਥਾ ਟੇਕਣ ਜਾਓ ਨਾ ਵੇਖ ਲਿਆ ਕਰਿਓ ਵੀ ਅੰਦੇ ਅੰਦਰ ਪੰਜ ਚਾਰ ਬੰਦੇ ਹੈਗੇ ਆ ਕੱਲਾ ਨਾ ਵੜ ਜੀ ਕਿਤੇ ਬਦਲਾ ਲੈਣ ਵਾਲੇ ਬੰਦਿਆਂ ਨੇ ਇਹ ਨਹੀਂ ਪਤਾ ਅੰਦਰ ਤੂੰ ਗੇੜਾ ਕੱਢ ਕੇ ਮੱਥਾ ਟੇਕ ਕੇ ਪਰਕਰਮਾ ਕਰਕੇ ਬਾਹਰ ਆਵੇਂ ਮੁੜ ਕੇ ਇਹ ਕਹਿ ਕੇ ਵੱਢ ਦੇਣ ਵੀ ਬੇਅਦਬੀ ਕਰਨ ਚੱਲਿਆ ਸੀ ਜਿੰਨੇ ਰੁਮਾਲਾਂ ਵਾਲੇ ਹੋ ਸੋਚ ਕੇ ਗੁਰਦੁਆਰੇ ਜਾਇਓ ਕੈਮਰਾ ਜਿੱਥੇ ਲੱਗੇ ਹੋਣ ਜਿੱਥੇ ਕੈਮਰੇ ਲੱਗੇ ਹੋਣ ਜਿਹੜੇ ਗੁਰਦੁਆਰਿਆਂ 'ਚ ਕੈਮਰੇ ਨਹੀਂ ਲੱਗੇ ਉੱਥੇ ਕੈਮਰੇ ਲਵਾਓ ਕਿਤੇ ਬੇਅਦਬੀਆਂ ਦੇ ਨਾਂ ਤੇ ਲੋਕੀ ਆਪਣੀਆਂ ਦੁਸ਼ਮਣੀਆਂ ਨਾ ਕੱਢ ਜਾਣ ਬੇਅਦਬੀਆਂ ਦੇ ਨਾਂ ਤੇ ਬੰਦਿਆਂ ਨੂੰ ਫਸਾ ਨਾ ਦੇਣ ਬੇਅਦਬੀਆਂ ਦੇ ਨਾਂ ਤੇ ਬੰਦੇ ਟੁੱਕੇ ਨਾ ਜਾਣ ਮਾੜਾ ਜਿਹਾ ਸੋਚ ਕੇ ਸਮਝ ਕੇ ਵੀਰੋ ਮੇਰਿਓ ਜੇ ਹਰ ਇੱਕ ਬੰਦੇ ਨੇ ਇਹ ਬੰਦਾ ਮੁਸਲਮਾਨਾਂ ਵਾਸਤੇ ਨਾ ਜਿਹੜਾ ਇਸਲਾਮ ਵਿੱਚ ਨਹੀਂ ਕਹਿੰਦੇ ਕਾਫਰ ਹੈ ਉਹਨਾਂ ਨੇ ਤਲਵਾਰਾਂ ਚੁੱਕ ਲਈਆਂ ਕਾਫਰਾਂ ਨੂੰ ਵੱਢਣ ਲੱਗ ਪਏ ਤੇ ਬਚੇਗਾ ਕੌਣ ਉਹਨਾਂ ਦੀ ਗਿਣਤੀ ਵੇਖੋ ਕਿੰਨੀ ਹੈ ਤੇ ਜੇ ਹਿੰਦੂਆਂ ਨੇ ਚੱਕ ਲਈਆਂ ਤਲਵਾਰਾਂ ਵੀ ਅਸੀਂ ਵੀ ਕਾਫਰ ਵੱਢਣੇ ਨੇ ਜਿਹੜੇ ਰਾਮ ਜੀ ਨੂੰ ਨਹੀਂ ਮੰਨਦੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਨਹੀਂ ਕਹਿੰਦੇ ਅਸੀਂ ਤੇ ਵੱਢ ਦੇਣੇ ਨੇ ਪਿੱਛੇ ਜੇ ਰੌਲਾ ਪਿਆ ਸੀ ਨਾ ਵੀ ਜੈ ਸ਼੍ਰੀ ਰਾਮ ਦਾ ਨਾਰਾ ਲਾਓ ਜੈ ਸ਼੍ਰੀ ਰਾਮ ਕਹਾਉਣਾ ਹੈ ਤੇ ਜੇ ਹਿੰਦੂਆਂ ਨੇ ਕਿਹਾ ਜੈ ਸ਼੍ਰੀ ਰਾਮ ਨਹੀਂ ਕਹਿੰਦਾ ਵੱਢਣਾ ਹੈ ਤੇ ਵੇਖ ਲਓ ਕਿੰਨੇ ਨੇ ਫਿਰ ਕਰਨਗੇ ਸਾਡੇ ਨਾਲ ਕੀ ਤੇ ਜੇ ਮੁਸਲਮਾਨਾਂ ਨੇ ਕਿਹਾ ਕਾਫਰ ਵੱਢਣੇ ਨੇ ਫਿਰ ਕਰਾਂਗੇ ਕੀ ਅਗਲਾ ਗੇੜਾ ਕੱਢਣ ਆਵੇ ਉਦਾਂ ਮੁੜ ਕੇ ਕਹਿ ਦਿਓ ਦੱਸਿਓ ਵੀਰੋ ਮੇਰਿਓ ਆ ਜਿੰਨੇ ਕੈਮਰੇ ਕੂਮਰੇ ਲੱਗੇ ਐ ਇੱਥੋਂ ਪਟਾ ਦਿੰਨੇ ਆ ਤੇ ਮੇਰੀ ਮੇਰੇ ਬੰਦੇ ਨਾਲ ਬਣਦੀ ਨਹੀਂ ਮੈਂ ਬੰਦਾ ਮਰਵਾਉਣਾ ਚਾਹੁੰਦਾ ਇਹਦੂ ਵਧੀਆ ਤਰੀਕਾ ਕੀ ਹੈ ਅਗਲਾ ਆਏਗਾ ਆਪਾਂ ਕਹਿ ਦਿਆਂਗੇ ਰਮਾਲਾ ਚੱਕ ਲਿਆ ਸੀ ਮਹਾਰਾਜ ਨੂੰ ਛੇੜਿਆ ਸੀ ਬੇਅਦਬੀ ਕਰਨ ਲੱਗਿਆ ਸੀ ਕੀਤੀ ਤੇ ਨਹੀਂ ਸੀ ਅੱਛਾ ਇੱਕ ਗੱਲ ਹੋਰ ਯਾਰ ਜੇ ਉਹ ਬੰਦੇ ਨੇ ਕੀਤੀ ਸੀ ਹੱਥ ਦੋਵੇਂ ਵੱਢ ਕੇ ਭਾ ਕੇ ਰੱਖਦੇ ਬੋਲ ਕੇ ਦੱਸਦਾ ਤੇ ਸੀ ਹੁਣ ਤੇ ਮਰੀ ਗਿਆ ਦੱਸੇਗਾ ਕੌਣ ਸੱਚ ਦਾ ਪਤਾ ਕਿਵੇਂ ਲੱਗੂ ਵੀ ਬੇਅਦਬੀ ਕੀਤੀ ਸੀ ਤੇ ਕਮਾਲ ਦੀ ਗੱਲ ਇਹ ਹੈ ਮੈਂ ਨਹੀਂ ਆਪਣੇ ਕੋਲੋਂ ਕਹਿ ਰਿਹਾ ਸਰਬ ਲੋ ਗ੍ਰੰਥ ਦੀ ਪੋਥੀ ਉਹਨਾਂ ਦੀਆਂ ਇੰਟਰਵਿਊਆਂ ਸੁਣੋ ਕਹਿੰਦੇ ਪੋਥੀ ਸੀ ਸਰਬ ਲੋ ਗ੍ਰੰਥ ਦੀ ਸਰਬ ਲੋ ਗ੍ਰੰਥ ਕਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰੂਪ 'ਚ ਬਦਲਤਾ ਗੱਲਾਂ ਕਰਦਿਆਂ ਕਰਦਿਆਂ ਤੇ ਜਿਹੜੀ ਦੁਨੀਆ ਵਿੱਚ ਗੱਲ ਫੈਲਾਈ ਹੈ ਉਹ ਇਹ ਫੈਲਾਈ ਹੈ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਭੱਜਣ ਲੱਗਿਆ ਸੀ ਤੇ ਹਰ ਸਿੱਖ ਸਿੱਖ ਦਾ ਖੂਨ ਖੋਲ ਜਾਂਦਾ ਐ ਅਸੀਂ ਫਰਸਟ੍ਰੇਟ ਹੋਏ ਹੋਏ ਆ ਮਾਫ ਕਰਨਾ ਅਸੀਂ ਪਿੱਛੇ ਰਹਿ ਗਏ ਆ ਬਹੁਤ ਕੁਛ ਹੈ ਜਿਹੜਾ ਸਮਝਣਾ ਪੈਣਾ ਵੀਰੋ ਮਾੜਾ ਮੋਟਾ ਦਿਮਾਗ ਚਲਾਉਣਾ ਪੈਣਾ ਲਾਲਾ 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 ਕਰਤੀ ਇੱਕ ਨੇ ਕਰਤੀ ਦੂਜੇ ਨੇ ਕਰਤੀ ਤੀਜੇ ਨੇ ਕਰਤੀ ਬੇਅਦਬੀ ਕਿਸੇ ਵੀ ਧਰਮ ਗ੍ਰੰਥ ਦੀ ਨਹੀਂ ਹੋਣੀ ਚਾਹੀਦੀ ਠੀਕ ਹੈ ਕਿਤੇ ਵੀ ਨਹੀਂ ਹੋਣੀ ਚਾਹੀਦੀ ਗੁਰੂ ਗ੍ਰੰਥ ਸਾਹਿਬ ਕੀ ਗੀਤਾ ਬਾਈਬਲ ਕੋਈ ਵੀ ਕਿਸੇ ਦਾ ਗ੍ਰੰਥ ਹੈ ਨਹੀਂ ਹੋਣੀ ਚਾਹੀਦੀ ਇਹ ਇਹਦੇ ਲਈ ਪ੍ਰਬੰਧ ਕਰੀਏ ਕੈਮਰੇ ਲਾਈਏ ਬੰਦੇ ਬਿਠਾਈਏ ਪਹਿਰੇਦਾਰ ਬਿਠਾਈਏ ਕੋਈ ਗੁਰੂ ਗ੍ਰੰਥ ਸਾਹਿਬ ਦੇ ਨੇੜੇ ਜਾ ਹੀ ਨਾ ਸਕੇ ਪਰ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਸੋਚਣਾ ਪੈਣਾ ਹੈ ਦੁਨੀਆ ਸਾਹਮਣੇ ਸਾਡੀ ਛਵੀ ਕੱਲ ਤੁਸੀਂ ਮੀਡੀਆ ਵੇਖਿਓ ਜਰਾ ਕੱਲ ਦੀਆਂ ਖਬਰਾਂ ਪੜ੍ਹ ਕੇ ਵੇਖ ਲਓ ਕੱਲ ਦੀਆਂ ਅਖਬਾਰਾਂ ਨੂੰ ਪੜ੍ਹ ਲਓ ਵੈਸ਼ੀ ਪੁਣਾ ਐਦਾਂ ਕਹਿੰਦੇ ਆ ਕਿਸਾਨੀ ਮੋਰਚੇ ਨੂੰ ਇਹਦੇ ਨਾਲ ਢਾ ਨਹੀਂ ਲੱਗੂ ਬੋਲੋ ਬੋਲੋ ਜਰਾ ਕਿਸਾਨ ਜਿਹੜੇ ਇੰਨੇ ਚਿਰ ਤੇ ਬੈਠੇ ਐ ਹੁਣ ਉਹਨਾਂ ਨੂੰ ਕੀ ਕਹਿ ਰਿਹਾ ਇਹਨਾਂ ਨੂੰ ਸੁਪਰੀਮ ਕੋਰਟ ਗਏ ਆ ਜੀ ਅਗਲੇ ਸੁਪਰੀਮ ਕੋਰਟ ਗਏ ਐ ਇਹ ਸਰਦਾਂ ਤੇ ਬੰਦੇ ਵੱਢ ਰਹੇ ਨੇ ਇਹਨਾਂ ਨੂੰ ਉਠਾਓ ਇੱਥੋਂ ਇਹਨਾਂ ਨੂੰ ਛੇਤੀ ਤੋਂ ਛੇਤੀ ਕਿਸਾਨਾਂ ਨੂੰ ਉਠਾਓ ਇਹ ਤੇ ਹੁਣ ਬੰਦੇ ਵੱਢਦੇ ਐ ਤੇ ਕਿਸਾਨਾਂ ਨੇ ਬੰਦੇ ਵੱਢੇ ਆ ਕਿ ਨਿਹੰਗ ਨੇ ਬੰਦਾ ਵੱਢਿਆ ਬੋਲੋ ਜਰਾ ਤੇ ਕਰੂਗਾ ਕੋਈ ਤੇ ਭਰੇਗਾ ਹੁਣ ਕੋਈ ਸਾਡੇ ਵਰਗੇ ਬੰਦੇ ਵੀਰੋ
मैं पहले दिन तो कह रहा किसानी मोर्चे जे विच वाड़ोगे तां वी नुकसान करनगे ते बाहर छड़ोगे ये तां वी नुकसान करनगे। असीं कहिंदे आ भीड़ होगी इकट्ठी वधिया वधिया जिन्ने हो जाण उन्ना ही चंगा जिन्ने हो जाण उन्ना ही चंगा पर इह चेता रखियो जिन्नी भीड़ इकट्ठी कर लोगे ਇਦਾਂ ਦੇ ਬੰਦਿਆਂ ਦੇ ਇਕੱਠੇ ਕਰ ਲੋਗੇ ਇਹ ਬੰਦੇ ਆਪਣਾ ਵੀ ਨੁਕਸਾਨ ਕਰਨਗੇ ਤੇ ਤੁਹਾਡਾ ਵੀ ਕਰਨਗੇ। ਸਾਰੀ ਸਿੱਖ ਕੌਮ ਦੇ ਸਾਹਮਣੇ ਵੀਰੋ ਸਿੱਖਾਂ ਦੀ ਛਵੀ ਚਾਹੀਦੀ ਹੈ। ਅਸੀਂ ਪੜ੍ਹੇ ਲਿਖੇ ਆ, ਅਸੀਂ ਸਮਝਦਾਰ ਤੇ ਬੇਅਦਬੀ ਕਰਦੇ ਦੀ ਕੋਈ ਵੀਡੀਓ ਆਈ ਹੋਵੇ ਤੇ ਮੈਨੂੰ ਦੱਸਿਓ ਸੱਚਮੁੱਚ ਵੀ ਹਾਂ ਆ ਬੇਅਦਬੀ ਕਰਦਾ ਸੀ ਇਹਨੇ। ਕਹਿੰਦੇ ਜੀ ਕਰਨ ਲੱਗਾ ਸੀ, अजे बेअदबी करन लगा सी, कीती नहीं सी। जे करन लगिया ही सी अजे कीती नहीं सी फिर भाई मारन तक गल नहीं सी ना जानी चाहिए, पुठा करके तंग खत्म खत्म।